महा कार्टून टीवी। हेलो दोस्तों, आज मैं तुहानू एक होर नवी कहानी सुनाऊंगा जिदा नाम है जादुई किताब। किसी शहर विच विने नां दा एक हीरियां दा व्यापारी रहिंदा सी। विने जिन्ना अमीर सी उन्ना ही कंजूस सी। एक दिन विने कारोबार दे काम दे सिलसिले विच दूजे शहर गया। मैं एवें करदा, जल्दी अपना काम खत्म कर लेना, फिर थोड़े दिन अपने दोस्त रोहित दे घर मजे नाल रहूंगा। इस नाल मेरा ज़्यादा खर्चा भी नहीं होगा ते दूजे शहर दा नज़ारा भी ले लूं। ये सोचदिया होया विने शहर पहुँच के अपने काम विच लग जांदा है ते काम पूरा हुंदियां ही रोहित दे घर पहुँच जांदा है। हाँ यार, तू अचानक इत्थे किवें? मैं तां कारोबार दे काम नाल आया सी, तां सोचिया तैनू भी मिलदा जावां। होर सुना दोस्त, की चल रहा है अजकल? बस कम कम ते कम। तू दस किवें आ, कुछ दिन तां रुकेगा ना? हाँ दोस्त, सोच रहा कि तीन चार दिन रुक के जावां हुण। अपने दोस्त दी गल सुन के रोहित बड़ा खुश हुंदा है। एवें ही हस खेड़ के चार दिन लंघ जांदे ने। चार दिन बाद भी जदों विने अपने घर वापस जाण दा ना नहीं लैंदा तां रोहित सोचदा है, ये तां मेरे घर विच ही वस के रह गया, जाण दा ना ही नहीं लै रहा। उत्तों इन्ना ज़्यादा खांदा है कि चार दिनां दे विच मेरे घर दा अद्धा राशन नवेड़ के रखता। मैनू किसी भी तरह जल्दी इहनू इत्थों वापस भेजना चाहिए। यार माफ़ करी, पर मैनू एक बहुत जरूरी काम वास्ते अज ही शहर तो बाहर जाना पवेगा। कोई गल नहीं, तू बेफिक्र होके जा, मैं तेरे पिछों तेरे घर दा चंगी तरह ध्यान रखूंगा। विने दा जवाब सुन के रोहित हैरान रह जांदा है। मेरे इत्थों जाण दी गल सुन के भी ये कंजूस अपने घर जाण दा ना ही नहीं लै रहा। उवें तां चंगा ही है, मेरे जाण तों बाद जो भी खाएगा उस विच इहदे ही पैसे खर्च होणगे, ते घर वापस आउण तों पहलां अपने गवांढी नूं इहदे इत्थे होण दी या ना होण दी खबर पहले ही पुछ लऊंगा, उस तों बाद ही वापस आऊंगा। इस तों बाद रोहित घर तों चला जांदा है। एक रात तां आराम नाल लंघ जांदी है, पर दूजे दिन अकेलेपण दी वजह नाल विने बहुत बोर होण लग जांदा है। की करां, बहुत बोर हो रहा, चलो किताब ही पढ़ लैना। इस तों बाद विने किताबां दी अलमारी वल जांदा है ते उत्थों भूत राक्षस दी इक किताब चकदा है ते उस दीआं सारीआं कहानियां पढ़न लग जांदा है। हौली हौली जिवें ही विने अगे वधदा है तां विने नूं अपने आले दुआले कुछ अनहोनी जिहीआं गल्लां महसूस हुंदीआं ने। ਉਹ ਇਹਨਾਂ ਚੀਜ਼ਾਂ ਨੂੰ ਨਜ਼ਰਅੰਦਾਜ਼ ਕਰਦਾ ਹੋਇਆ ਕਿਤਾਬ ਪੜ੍ਹਦਾ ਰਹਿੰਦਾ ਹੈ, ਪਰ ਕੁਝ ਦੇਰ ਬਾਅਦ ਉਸਦੇ ਸਬਰ ਦਾ ਬੰਨ ਟੁੱਟ ਜਾਂਦਾ ਹੈ ਅਤੇ ਜਿਵੇਂ ਹੀ ਉਹ ਪਿੱਛੇ ਮੁੜ ਕੇ ਦੇਖਦਾ ਤਾਂ ਡਰ ਦੇ ਮਾਰੇ ਉਹ ਚੀਕਾਂ ਮਾਰਨ ਲੱਗ ਜਾਂਦਾ। ਪਾਪਾ ਭੂਤ, ਭੂਤ ਓਏ, ਕੋਈ ਮੈਨੂੰ ਭੂਤਾਂ ਤੋਂ ਬਚਾਓ। ਇਹ ਬੋਲ ਕੇ ਵਿਨੇ ਉੱਥੋਂ ਦੀ ਭੱਜਣ ਦੀ ਕੋਸ਼ਿਸ਼ ਕਰਦਾ, ਪਰ ਉਹ ਆਪਣੀ ਜਗ੍ਹਾ ਤੋਂ ਹਿੱਲ ਵੀ ਨਹੀਂ ਪਾਉਂਦਾ। ਜਿਸ ਤੋਂ ਬਾਅਦ ਉਹ ਕਿਤਾਬ ਬੰਦ ਕਰਨ ਦੀ ਕੋਸ਼ਿਸ਼ ਕਰਦਾ, ਪਰ ਕਿਤਾਬ ਵੀ ਬੰਦ ਨਹੀਂ ਹੁੰਦੀ। ਜਦੋਂ ਤੱਕ ਅਸੀਂ ਆਪਣੀ ਮਰਜ਼ੀ ਨਾਲ ਇਸ ਕਿਤਾਬ ਦੇ ਅੰਦਰ ਵਾਪਸ ਨਹੀਂ ਜਾਵਾਂਗੇ, ਉਦੋਂ ਤੱਕ ਇਹ ਕਿਤਾਬ ਬੰਦ ਨਹੀਂ ਹੋ ਸਕਦੀ। ਇਸ ਲਈ ਤੇਰੇ ਕੋਲ ਸਾਡੀ ਗੱਲ ਮੰਨਣ ਤੋਂ ਇਲਾਵਾ ਹੋਰ ਕੋਈ ਚਾਰਾ ਨਹੀਂ ਹੈ। ਤਾਂ ਤੁਸੀਂ ਆਪਣੀ ਮਰਜ਼ੀ ਨਾਲ ਵਾਪਸ ਕਦੋਂ ਤੇ ਕਿਵੇਂ ਜਾਓਗੇ? ਬਹੁਤ ਸਮਾਂ ਬਾਅਦ ਬਾਹਰ ਨਿਕਲਣ ਦਾ ਮੌਕਾ ਮਿਲਿਆ ਹੈ, ਅਸੀਂ ਵਾਪਸ ਅੰਦਰ ਕਿਉਂ ਜਾਵਾਂਗੇ? ਹਾਂ, ਨਾ ਹੀ ਅਸੀਂ ਕਿਧਰੇ ਜਾਵਾਂਗੇ ਤੇ ਨਾ ਹੀ ਤੈਨੂੰ ਕਿਧਰੇ ਜਾਣ ਦੇਵਾਂਗੇ। ਇਸ ਲਈ ਜਲਦੀ ਜਾਓ ਤੇ ਸਾਡੇ ਲਈ ਕੁਝ ਖਾਣ ਨੂੰ ਲੈ ਕੇ ਆਓ। ਵਿਨੇ ਡਰਦਾ ਹੋਇਆ ਭੂਤ ਤੇ ਰਾਕਸ਼ਸ ਦਾ ਸਾਰਾ ਕੰਮ ਚੁੱਪ ਚਾਪ ਕਰਨ ਲੱਗ ਜਾਂਦਾ ਹੈ। ਕਿਤਾਬ ਨਿਰੰਤਰ ਪੜ੍ਹਦੇ ਰਹੋ, ਇਸ ਬਹਾਨੇ ਅਸੀਂ ਆਪਣੇ ਸਾਰੇ ਦੋਸਤਾਂ ਨੂੰ ਮਿਲ ਲਵਾਂਗੇ। ਜਦੋਂ ਦਾ ਇਸ ਕਿਤਾਬ ਦੇ ਅਲੱਗ ਅਲੱਗ ਪਹਿਰਿਆਂ ਦੇ ਵਿੱਚ ਕੈਦ ਹੋਇਆ ਹਾਂ, ਕਿਸੇ ਨੂੰ ਮਿਲ ਵੀ ਨਹੀਂ ਪਾਇਆ। ਵਿਨੇ ਫਿਰ ਤੋਂ ਕਿਤਾਬ ਪੜ੍ਹਨਾ ਸ਼ੁਰੂ ਕਰ ਦਿੰਦਾ ਹੈ ਅਤੇ ਜਿਵੇਂ ਜਿਵੇਂ ਪਹਿਰੇ ਅੱਗੇ ਵੱਧਦੇ ਹਨ ਉਵੇਂ ਉਵੇਂ ਉਹਦੇ ਆਲੇ ਦੁਆਲੇ ਰਾਕਸ਼ਸ ਤੇ ਭੂਤਾਂ ਦੀ ਗਿਣਤੀ ਵੱਧਦੀ ਜਾਂਦੀ ਹੈ। ਮੈਂ ਵੀ ਕਿੱਥੇ ਫਸ ਗਿਆ, ਨਾ ਕਿਤਾਬ ਪੜ੍ਹਨਾ ਬੰਦ ਕਰ ਸਕਦਾ ਤੇ ਨਾ ਹੀ ਘਰ ਤੋਂ ਬਾਹਰ ਜਾ ਸਕਦਾ। ਹੇ ਪਰਮਾਤਮਾ, ਕੁਝ ਤਾਂ ਮੇਰੀ ਮਦਦ ਕਰੋ। ਇਸ ਤੋਂ ਬਾਅਦ
ਜਿਵੇਂ ਹੀ ਵਿਨੇ ਕਿਤਾਬ ਦੇ ਅਗਲੇ ਪੈਰੇ 'ਤੇ ਪਹੁੰਚਦਾ ਹੈ ਤਾਂ ਉਸਦੇ ਅੰਦਰੋਂ ਇੱਕ ਪਰੀ ਨਿਕਲ ਕੇ ਬਾਹਰ ਆਉਂਦੀ ਹੈ। ਪਰੀ ਨੂੰ ਉੱਥੇ ਦੇਖ ਕੇ ਭੂਤ ਅਤੇ ਰਾਕਸ਼ਸ ਹੈਰਾਨ ਹੋ ਜਾਂਦੇ ਨੇ, ਪਰ ਵਿਨੇ ਪਰੀ ਨੂੰ ਦੇਖ ਕੇ ਬਹੁਤ ਖੁਸ਼ ਹੋ ਜਾਂਦਾ। ਕਿਰਪਾ ਕਰਕੇ ਮੇਰੀ ਮਦਦ ਕਰੋ ਤੇ ਮੈਨੂੰ ਇਹਨਾਂ ਤੋਂ ਬਚਾ ਲਓ। ਇਹ ਕਿਸੇ ਨੂੰ ਨਹੀਂ ਬਚਾ ਪਾਊਗੀ ਕਿਉਂਕਿ ਇਹ ਖੁਦ ਇਸ ਕਿਤਾਬ ਦੇ ਵਿੱਚੋਂ ਨਿਕਲੀ ਹੈ। ਮੈਂ ਬੇਸ਼ੱਕ ਇਸ ਕਿਤਾਬ ਵਿੱਚੋਂ ਨਿਕਲੀ ਹਾਂ, ਪਰ ਇਹ ਨਾ ਭੁੱਲਣਾ ਕਿ ਮੈਂ ਤੁਹਾਡੇ ਸਾਰਿਆਂ ਤੇ ਨਿਗਰਾਨੀ ਰੱਖਣ ਲਈ ਕੈਦ ਹੋਈ ਸੀ। ਇੰਨੇ ਸਮੇਂ ਤੱਕ ਕਿਸੇ ਕਿਤਾਬ ਦੇ ਅੰਦਰ ਕੈਦ ਹੋਣ ਦੇ ਬਾਅਦ ਵੀ ਤੁਹਾਨੂੰ ਥੋੜੀ ਜਿਹੀ ਅਕਲ ਨਹੀਂ ਆਈ ਤੇ ਤੁਸੀਂ ਅੱਜ ਵੀ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਹੋ। ਇਸ ਦੀ ਸਜ਼ਾ ਤੁਹਾਨੂੰ ਜ਼ਰੂਰ ਮਿਲੂਗੀ। ਇਹ ਬੋਲਦੇ ਹੀ ਪਰੀ ਆਪਣੇ ਜਾਦੂ ਨਾਲ ਸਾਰੇ ਭੂਤਾਂ ਅਤੇ ਰਾਕਸ਼ਸਾਂ ਨੂੰ ਦੁਬਾਰਾ ਕਿਤਾਬ ਦੇ ਅੰਦਰ ਕੈਦ ਕਰ ਦਿੰਦੀ ਹੈ ਅਤੇ ਕਿਤਾਬ ਨੂੰ ਸਾੜ ਦਿੰਦੀ ਹੈ ਅਤੇ ਆਪ ਉੱਥੋਂ ਦੀ ਗਾਇਬ ਹੋ ਜਾਂਦੀ ਹੈ। ਇਹ ਸਾਰਾ ਕੁਝ ਦੇਖਣ ਤੋਂ ਬਾਅਦ ਵਿਨੇ ਜਲਦ ਹੀ ਘਰ ਨੂੰ ਤਾਲਾ ਲਾ ਕੇ ਚਾਬੀਆਂ ਰੋਹਿਤ ਦੇ ਗਵਾਂਢੀ ਨੂੰ ਦੇ ਕੇ ਆਪਣੇ ਘਰ ਚਲਾ ਜਾਂਦਾ ਹੈ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਇਆ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਅਤੇ ਸਭ ਤੋਂ ਪਹਿਲਾਂ ਸਾਡੇ ਵੀਡੀਓਜ਼ ਦੇਖਣ ਲਈ ਚੈਨਲ ਸਬਸਕ੍ਰਾਈਬ ਕਰੋ ਅਤੇ ਬੈੱਲ ਆਈਕਨ 'ਤੇ ਕਲਿੱਕ ਕਰਨਾ ਨਾ ਭੁੱਲਿਓ।